मेरे को पिछे पवा मंगता ही पा मैं शाम ला लो मेरे को पवा कोई नहीं मैं तो गरीब आदमी हाँ डेली इतने पानी पूनी भर दुकाना का 50 रुपये एक दुकान दे दें रुपया 200-250 बन जाता शाम को चप्पल कढ़ाण आया ही चप्पल मेरी टूटी मेरे को नवी जोगे पैसे नहीं हैं डंडा कट के 3-4 मेरे ठोकियाँ इतने एक जनानी खड़ी ही जनानी आँदी भाई इन कातों मारना मैं भाई मैं कि 2 नंबर का धंधा कर रहा फीम पुक्की बेच रहा गुस्सा तो बड़ा चढ़ता है पर उन्हें वर्दी पाई थी। तस्वीरां तुसीं वेख रहे हो पटियाला दे रेलवे स्टेशन दियां जिथे कि एक बजुर्ग व्यक्ति नूं पुलिस अधिकारी डंडे मारदा होया साफ तौर ते वेख्या जा सकदा है। इस तों बाद पीड़ित बजुर्ग ने पुलिस अधिकारी ते इल्जाम लगाए ने कि नशे जी धुत हालत दे विच उसने बजुर्ग व्यक्ति तो पैसे मंगे ते जदों उसने इनकार कर दिता तां फिर पुलिस अधिकारी ने किस घटना नूं अंजाम दिता उसका जिहड़ा रवैया है तुसीं वेख सकदे हो एक बजुर्ग व्यक्ति दे प्रति। इस तो इलावा पुलिस अधिकारी ते होर बुजुर्ग व्यक्ति दे वल्लों की इल्जाम लगाए गए ने आओ सुनदे हां। सोशल मीडिया के उपर एक लगातार वीडियो वायरल हो रही है जिदे विच एक पुलिस मुलाजम जिहड़ा एक बुजुर्ग नूं डांगा दे नाल कुटदा नजर आ रहा है। सो दस्या जा रहा है कि पुलिस मुलाजम जिहड़ा उन्हां वल्लों जिहड़ा दारू पीती हुई सी पर असीं पुछ ही नहीं करते जांच उहदी चल रही है। असीं उसे जगह ते पहुंचे हां जिथे कि बजुर्ग नूं जिहड़ा डांगा दे नाल पुलिस वाला मार रहा है। तुहानूं तस्वीर दिखा दिए उही जिहड़े बजुर्ग ने उस जगह पर बैठे ने उस जगह की जिहड़ी वीडियो है वह लगातार वायरल हो रही थी। सो सामने बिल्कुल ये बस स्टैंड है बस स्टैंड के सामने रेलवे स्टेशन है। अजिही वीडियो वायरल होने तो बाद पुलिस अधिकारियों वालों उस पुलिस मुलाजम से कार्रवाई भी की गई है। सो असी उस बजुर्ग के नाल गलबात करांगे भी होया की सी क्यों मारा गया की वजह की सी। बाबा जी की होया सी की नाम है तुहाडा? मेरा नाम बलवीर सिंह है। किहड़ी जगह ते रहण वाले हो सी? मैं रहण वाला ते आनंद नगर पिंड राजगढ़ दा पर मेरा इत्थे आ गया हुण मैं सौरे घर आनंद नगर बी रही दा। ते रोज आने हो रे डेली आने तुसी? डेली आ इत्थे पानी पूनी भरां दा दुकानां दा 50 रुपये एक दुकान दे दिंदी रुपया 200-250 बन जांदा शाम नूं। अच्छा जी। ओ उहदा दुद्ध लै जाईदा घर। अच्छा जी। बच्चे आराम नाल पींदे खांदे ने आप सवेरे फिर साइकिल चुक के आ जाने ये भाई आया इधरों शामा लै के मोटरसाइकिल उत्थे मोटरसाइकिल खड़ा मेरे को पिछे पवा मंगता ही पा मैं शाम ला लो मेरे को पवा कोई नहीं मैं तो गरीब आदमी हाँ लै मैं तेरी जान ले लाँगा मैं तेन मार देंगा। अच्छा पुलिस मुलाजम वालों बोलिया गया सी तो पता नहीं जानता मुलाजम कौन है वो? मैं नहीं उन्होंने जानता वो मैनू बेशक जानता पर मैं नहीं उन्होंने जानता। ਕਿਸੀ ਕਿਉਂ ਮਾਰਿਆ ਕਿਉਂ ਗਿਆ ਕਾਰਨ ਕੀ ਸੀ? ਮੈਂ ਇੱਥੇ ਚੱਪਲ ਕਢਾਉਣ ਆਇਆ ਸੀ। ਅੱਛਾ। ਚੱਪਲ ਮੇਰੀ ਟੁੱਟੀ ਮੇਰੇ ਕੋਲ ਨਵੀਂ ਜੋਗੇ ਪੈਸੇ ਨਹੀਂ ਹਨ ਮੈਂ ਇੱਥੇ ਮੋਟਰਸਾਈਕਲ ਖੜਾ ਕੀਤਾ ਉਹਨੇ ਮੋਟਰਸਾਈਕਲ ਦੇ ਨਾਲ ਡੰਡਾ ਵੱਜਾ ਡੰਡਾ ਕੱਢ ਕੇ 3-4 ਮੇਰੇ ਠੋਕੀਆਂ ਇੱਥੇ ਇੱਕ ਜਨਾਨੀ ਖੜੀ ਸੀ ਜਨਾਨੀ ਆਉਂਦੀ ਹੈ ਭਾਈ ਇਹਨੂੰ ਕਾਹਤੋਂ ਮਾਰਨਾ ਇਹ ਬੁੜਾ ਬੜਾ ਰਾਮੀ ਹੈ ਬੁੜਾ ਦਿੰਦਾ ਨਹੀਂ ਕੋਈ ਲੈਂਦਾ ਨਹੀਂ ਮੈਂ ਬਈ ਮੈਂ ਕਿਹੜਾ 2 ਨੰਬਰ ਦਾ ਧੰਦਾ ਕਰ ਰਿਹਾ ਫੀਮ ਪੁੱਕੀ ਵੇਚ ਰਿਹਾ ਮੈਂ ਤੈਨੂੰ ਕਾਹਦੇ ਦਿਆਂ ਆ 2 ਕਿਲੋਮੀਟਰ 'ਤੇ ਜੇਲ੍ਹ ਮੈਂ ਜੇਲ੍ਹ 'ਚ ਸੜ ਦਿਆਂਗਾ ਮੈਂ ਸੜਦੇ ਭਰਾਵਾ ਰਾਜ ਹੈ ਤੁਹਾਡਾ ਤੈਨੂੰ ਪਤਾ ਵੀ ਅੱਜ ਕੱਲ੍ਹ ਮੁਲਾਜ਼ਮ ਦੀ ਚੱਲਦੀ ਹੈ ਵਰਦੀ ਪਾਈ ਸੀ ਉਹਨੇ ਗੁੱਸਾ ਤਾਂ ਬੜਾ ਚੜ੍ਹਦਾ ਸੀ ਪਰ ਉਹਨੇ ਵਰਦੀ ਪਾਈ ਸੀ ਫਿਰ ਰੋਣਾ ਆ ਰਿਹਾ ਸੀ ਉਸ ਸਮੇਂ ਜਦੋਂ ਕੁੱਟਿਆ ਗਿਆ ਸੀ ਕਿ ਮੈਨੂੰ ਮਰਨ ਨੂੰ ਜਗ੍ਹਾ ਨਹੀਂ ਲੱਭਦੀ ਉਦੋਂ ਤਾਂ ਦਿਲ ਕਰਦਾ ਵੀ ਮਰ ਜਾਂ ਕਿਤੇ ਡੁੱਬ ਕੇ ਤਾਂ ਹੀ ਹੈ एक सरदार बंदे तो उठ के डांग वसानी बे कोई बंदा काम करता हो चोरी करता हो ठगता हो चोर ते कुटते ने लोग मेरी सारी मार्केट गवाह है मेरा कोई भी माड़ा नहीं कर लगा जो मैं किसी ना माड़ा करता ही नहीं इतने मैं आम आके बहता मेरा प्यार रहने नाल इतने जब मैंने मैं वीडियो देखी ना मैं यार बड़ा ये तो बहुत यार गलत हो रहा काम है ना डंग हाथ ना जोड़ जोड़ के पुलिस वाला वर्दी पा के मार रहा जो दे कोई माड़ा जहा हथ ला दे साड़ी भर्ती पाड़ती जी वो कानून किधर भग गया भाई किधर है मोदी साहब उत्ते बड़ा इंटरनेशनल सारा कुछ साड़ा हो गया कानून साड़ा इत्थे चलने उधर कामयाब है सारा यूएसए यूके च उही 75% इत्थे आ पता तुहानूं तुसीं तां प्रेस रिपोर्टर हो उही अमेरिका कनेडा ते सारा उहदा 75% इत्थे फेल आ क्यों फेल आ
ਆ ਵਰਦੀਆਂ ਪਾ ਕੇ ਡਾਂਗਾ ਮਾਰਦੇ ਜੀ ਬੰਦੇ ਤੇ ਉੱਧਰ ਕੋਈ ਮਾਰਦਾ ਦੇਖਿਆ ਤੁਸੀਂ ਇਹੀ ਲੋਕ ਉੱਧਰ ਜਾਂਦੇ ਇਹਨਾਂ ਦੇ ਬੱਚੇ ਜਾਂਦੇ ਨੇ ਐਸ ਐਸ ਪੀਆਂ ਦੇ ਡੀ ਆਈ ਜੀ ਦੇ ਸਾਰਿਆਂ ਦੇ ਮੰਤਰੀਆਂ ਦੇ ਸਿੱਧੇ ਚੱਲਦੇ ਨੇ ਕੋਈ ਡਾਂਗ ਤਾਂ ਛੱਡੋ ਜੀ ਤਿੰਨ ਤਿੰਨ ਫੁੱਟ ਖੜਦੇ ਨੇ ਮੂਹਰੇ ਕਿਤੇ ਧੱਕਾ ਨਾ ਲੱਗ ਜੇ ਹੈਂ ਇਹ ਆ ਗਰੀਬ ਬੰਦਾ ਕੁੜਤਾ ਯਾਰ ਇਹਦਾ ਕੀ ਆ ਰੋਜ਼ ਪਊਗਾ ਦੀ ਆ ਇਹ ਨਿਹੰਗ ਸਿੰਘ ਨੇ ਭੰਗ ਭੁੰਗ ਲਾਉਂਦੇ ਜੀ ਉੱਧਰ ਪਹਿਲਾਂ ਉੱਥੋਂ ਪੀਂਦਾ ਭੰਗ ਭੁੰਗ ਪੀ ਕੇ ਫਿਰ ਇੱਥੇ ਕਿਤੇ ਬੇਚਾਰਾ ਬੈਠਾ ਸੀ ਇਹ ਜੁੱਤੀ ਜੁੱਤੀ ਠੀਕ ਕਰਾਉਂਦਾ ਸੀ ਇਹਦੇ ਡੰਗ ਡੂੰਗਾ ਮਾਰਤੀਆਂ ਯਾਰ ਕੋਈ ਯਾਰ ਸਿਸਟਮ ਹੋਣਾ ਚਾਹੀਦਾ ਅਸੀਂ ਕਿਤੇ ਬਹਿ ਗਿਆ ਜੀ ਚੰਦ 'ਤੇ ਪਹੁੰਚ ਗਏ ਸੂਰਜ 'ਤੇ ਵੀ ਪਹੁੰਚ ਗਏ ਮੋਦੀ ਸਾਹਿਬ ਸਾਰਾ ਕੁਝ ਉੱਤੇ ਚੱਲ ਰਿਹਾ ਕੰਮ ਪਰ ਇਹਨਾਂ ਯਾਰ ਆ ਜਿਹੜੀ ਪੁਲਿਸ ਆ ਨਾ ਜਿੰਨਾ 'ਤੇ ਇਹ ਨਹੀਂ ਸਿੱਧ ਹੁੰਦੀ ਨਾ ਇਹ ਨਹੀਂ ਠੀਕ ਹੁੰਦੀ ਅਸੀਂ ਕਰਪਸ਼ਨ 'ਤੇ ਕੰਮ ਨਹੀਂ ਕਰ ਅਸੀਂ ਕਰਪਸ਼ਨ ਤਾਂ ਬੰਦ ਕਰ ਹੀ ਨਹੀਂ ਸਕਦੇ ਜਿੰਨੇ ਪਿੰਡਾਂ ਦੇ ਵਿੱਚ ਚਿੱਟਾ ਵਿਕਦਾ ਸਾਰੇ ਚੌਕੀ ਵਾਲੇ ਨੂੰ ਪਤਾ ਸਭ ਨੂੰ ਮੰਥਲੀ ਜਾਂਦੀ ਆ ਕੋਈ ਨਹੀਂ ਫੜਦਾ ਟੱਕ ਨਹੀਂ ਫੜਦਾ ਫੜਦੇ ਨੇ ਮਾੜਾ ਮੋਟਾ ਪੇਚ ਪੂਚ ਪਾਈਪ ਲੈ ਕੇ ਛੱਡ ਦਿੰਦੇ ਨੇ ਯਾਰ ਕੱਖ ਨਹੀਂ ਮੈਂ ਤਾਂ ਇਹ ਸਮਝਦਾ ਵੀ ਮੈਂ ਤਾਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਪੁਲਿਸ ਵਾਲੇ ਨੂੰ ਨੱਥ ਪਾਓ ਜੀ ਜਿਹੜੇ ਸਾਡੇ ਇੱਥੇ ਪੰਜਾਬ ਦੇ ਕਲਚਰ ਨੂੰ ਖਰਾਬ ਕਰ ਰਹੇ ਨੇ ਸੋ ਦੂਜੇ ਪਾਸੇ ਜਿੱਥੇ ਮਾਨ ਸਰਕਾਰ ਜ਼ੁਲਮ ਪ੍ਰਤੀ ਆਵਾਜ਼ ਲਗਾਤਾਰ ਚੱਕ ਰਹੀ ਹੈ ਨਾ ਹੀ ਭ੍ਰਿਸ਼ਟਾਚਾਰੀਆਂ ਨੂੰ ਮਾਫ਼ ਕੀਤਾ ਜਾ ਰਿਹਾ ਅਤੇ ਨਾ ਹੀ ਕਰਪਟ ਅਧਿਕਾਰੀਆਂ ਨੂੰ ਤਾਂ ਪੁਲਿਸ ਅਧਿਕਾਰੀ 'ਤੇ ਵੱਡਾ ਐਕਸ਼ਨ ਲੈਂਦੇ ਹੋਏ ਪਟਿਆਲਾ ਦੇ SSP ਵਰੁਣ ਸ਼ਰਮਾ ਨੇ ਪੁਲਿਸ ਅਧਿਕਾਰੀ ਨੂੰ ਲਾਈਨ ਹਾਜ਼ਰ ਕਰ ਦਿੱਤਾ ਹੈ ਅਤੇ ਇੱਕ ਨੀਂਹ ਰੱਖੀ ਹੈ ਸਿਸਟਮ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੈਂਟੇਨ ਕਰਨ ਦੀ ਅਤੇ ਇਹ ਸਬਕ ਬਣੇਗਾ ਹੋਰ ਪੁਲਿਸ ਅਧਿਕਾਰੀਆਂ ਦੇ ਲਈ ਵੀ ਕਿ ਕਿਸੇ ਵੀ ਪਬਲਿਕ ਦੇ ਪ੍ਰਤੀ ਅਜਿਹਾ ਰਵੱਈਆ ਇਖਤਿਆਰ ਕਰਨ ਦਾ ਹੱਕ ਕਿਸੇ ਵੀ ਕਾਨੂੰਨ ਦੇ ਵਿੱਚ ਉਹਨਾਂ ਨੂੰ ਨਹੀਂ ਹੈ ਸੋ ਇੱਕ ਸੀਨੀਅਰ ਪੁਲਿਸ ਅਧਿਕਾਰੀ ਦੇ ਵੱਲੋਂ ਇੰਨਾ ਵੱਡਾ ਐਕਸ਼ਨ ਲੈਣਾ ਪੁਲਿਸ ਅਧਿਕਾਰੀ ਦੇ ਖਿਲਾਫ਼ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮਿਸਾਲ ਬਣ ਕੇ ਉਭਰੇਗੀ ਕਿ ਸ਼ਹਿਰ ਦੇ ਵਿੱਚ ਜਿਹੜਾ ਵੀ ਕੋਈ ਭ੍ਰਿਸ਼ਟਾਚਾਰ ਜਾਂ ਜ਼ੁਲਮ ਕਰਦਾ ਹੋਇਆ ਪਾਇਆ ਗਿਆ ਚਾਹੇ ਫਿਰ ਉਹ ਵੱਡੇ ਰੈਂਕ ਦਾ ਅਧਿਕਾਰੀ ਕਿਉਂ ਨਾ ਹੋਵੇ ਉਸ 'ਤੇ ਐਕਸ਼ਨ ਜ਼ਰੂਰ ਹੋਵੇਗਾ ਅੱਜ ਮਿਤੀ 15 ਸਤੰਬਰ 2023 ਨੂੰ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਵਾਇਰਲ ਹੋਈ ਜਿਹਦੇ 'ਚ ਇੱਕ ਬੜੀ ਮੰਦਭਾਗੀ ਘਟਨਾ ਵੇਖਣ ਨੂੰ ਮਿਲੀ ASI ਸ਼ਾਮ ਲਾਲ ਜੋ ਕਿ ਅਨਾਜ ਮੰਡੀ ਥਾਣਾ ਪਟਿਆਲਾ 'ਚ ਪੋਸਟਡ ਆ ਉਹ ਇੱਕ ਬਜ਼ੁਰਗ ਸਰਦਾਰ ਨੂੰ ਡੰਡੇ ਰਾਹੀਂ ਕੁੱਟ ਰਿਹਾ ਆ ਇਮੀਡੀਏਟਲੀ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ASI ਸ਼ਾਮ ਲਾਲ ਦੀ ਇਸ ਮਾੜੀ ਕਰਤੂਤ ਲਈ ਉਹਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕੀਤਾ ਗਿਆ ਅਤੇ ਉਹਦੀ ਡਿਪਾਰਟਮੈਂਟਲ ਇੰਕੁਆਇਰੀ ਵੀ ਸ਼ੁਰੂ ਕਰ ਦਿੱਤੀ ਗਈ ਆ ਪਟਿਆਲਾ ਪੁਲਿਸ ਪਟਿਆਲਾ ਦੇ ਸਾਰੇ ਸਿਟੀਜ਼ਨਸ ਦੀ ਜਾਨ ਮਾਲ ਦੀ ਰਾਖੀ ਲਈ ਵਚਨਬੱਧ ਆ ਅਤੇ ASI ਸ਼ਾਮ ਲਾਲ ਜਿਹਨੇ ਇਸ ਮਾੜੀ ਕਰਤੂਤ ਨੂੰ ਅੰਜਾਮ ਦਿੱਤਾ ਆ ਉਹਨੂੰ ਮਹਿਕਮਾਨਾ ਕਾਰਵਾਈ ਅਮਲ 'ਚ ਲਿਆਉਂਦੇ ਹੋਏ ਬਣਦੀ ਸਜ਼ਾ ਦਿੱਤੀ ਜਾਊਗੀ ਐਂਡ ਉਸਨੂੰ ਇਮੀਡੀਏਟਲੀ ਸਸਪੈਂਡ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ ਪਟਿਆਲਾ ਤੋਂ ਅਮਰਜੀਤ ਸਿੰਘ ਦੇ ਨਾਲ ਚੜ੍ਹਦੀ ਕਲਾ ਟਾਈਮ TV ਬਿਊਰੋ ਰਿਪੋਰਟ